हेलो स्टूडेंट्स। ਅੱਜ ਆਪਾਂ ਇੱਕ ਵੀਡੀਓ ਬਣਾ ਰਹੇ ਹੈਗੇ ਇਸ ਤਰ੍ਹਾਂ ਹੋਰ ਵੀਡੀਓ ਵੀ ਬਣਾਵਾਂਗੇ। ਇਸ ਵੀਡੀਓ ਦੇ ਨਾਲ ਮੈਂ ਤੁਹਾਨੂੰ C++ ਜਿਹੜੀ ਹੈ ਉਹ ਸ਼ੁਰੂ ਤੋਂ ਇੱਕ ਵਾਰ ਕਰਵਾ ਰਿਹਾ। C++ ਦੇ ਵਿੱਚ ਅਸੀਂ ਕੀ ਕੀਤਾ ਸੀਗਾ। ਆਲਰੇਡੀ ਜਿਹੜੇ ਸਟੂਡੈਂਟਸ ਨੇ C++ ਨੂੰ ਸ਼ੁਰੂ ਤੋਂ ਨਹੀਂ ਅੱਛੇ ਤਰੀਕੇ ਨਾਲ ਕੀਤਾ, ਉਹਨਾਂ ਸਟੂਡੈਂਟਸ ਲਈ ਇਹ ਬਹੁਤ ਹੈਲਪਫੁਲ ਵੀਡੀਓਜ਼ ਹੈਗੇ ਨੇ। ਸੋ ਵੀਡੀਓ ਮੈਂ ਲਗਾਤਾਰ ਇੱਕ ਇੱਕ ਕਰਕੇ ਬਣਾਉਂਦਾ ਜਾਵਾਂਗਾ। ਤੁਸੀਂ ਇਹਨਾਂ ਵੀਡੀਓਜ਼ ਨੂੰ ਜਿਹੜਾ ਹੈਗਾ ਉਹ ਦੇਖਦੇ ਜਾਣਾ ਔਰ ਇਹਨਾਂ ਵੀਡੀਓਜ਼ ਨੂੰ ਲਰਨ ਕਰਨਾ ਹੈ। ਮੈਂ ਨਾਲ ਪ੍ਰੈਕਟੀਕਲ ਵੀ ਜਿਹੜਾ ਹੈਗਾ ਥੋੜਾ ਦੱਸਾਂਗਾ ਤੁਹਾਨੂੰ ਕਿ ਕਿਸ ਤਰ੍ਹਾਂ ਦੇ ਨਾਲ ਤੁਸੀਂ ਪ੍ਰੈਕਟੀਕਲ ਆਪਾਂ ਪਹਿਲਾਂ ਵੀ ਕੀਤਾ ਹੋਇਆ ਜਾਂ ਤੁਹਾਡੇ ਕੋਲ ਜਿਹੜੇ ਪ੍ਰੋਗਰਾਮਸ ਹੈਗੇ ਉਹ ਕਿੱਦਾਂ ਕੀਤੇ ਹੈ। ਜੇਕਰ ਤੁਹਾਡੇ ਕੋਲ ਸੋਰਸਿਸ ਹੈਗੇ ਨੇ ਤਾਂ ਤੁਸੀਂ ਆਪਣੇ ਪ੍ਰੈਕਟੀਕਲ ਜਿਹੜੇ ਹੈਗੇ ਨੇ ਉਹ ਫਿਰ ਤੋਂ ਨਾਲ ਕਰਦੇ ਰਹੋ। ਤਾਂ ਇੱਕ ਚੈਨਲ ਜਿਹੜਾ ਹੈਗਾ ਇਹਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਮੈਂ ਇੱਥੇ ਹੀ ਤੁਹਾਡੇ ਜਿਹੜੇ ਹੈਗੇ ਉਹ ਵੀਡੀਓਜ਼ ਪਾਵਾਂਗਾ, ਸੋ ਇਹਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਹੈਗਾ। ਅੱਜ ਅਸੀਂ ਜਿਹੜਾ ਸਟਾਰਟ ਕਰਨਾ ਹੈਗਾ ਲੈਸਨ, ਬਿਲਕੁਲ ਫਸਟ ਲੈਸਨ ਹੈ ਜਿੱਥੋਂ ਅਸੀਂ ਆਬਜੈਕਟ ਓਰੀਐਂਟਡ ਪ੍ਰੋਗਰਾਮਿੰਗ ਬਾਰੇ ਸਿੱਖਾਂਗੇ ਕਿ ਕਿਸ ਤੋਂ ਆਬਜੈਕਟ ਓਰੀਐਂਟਡ ਪ੍ਰੋਗਰਾਮਿੰਗ ਆਈ, ਕਿਉਂ ਆਈ ਔਰ ਇਹਦੇ ਫੀਚਰਸ ਕੀ ਹੈਗੇ ਨੇ। ਇਹ ਆਪਣਾ ਫਸਟ ਜਿਹੜਾ ਹੈਗਾ ਉਹ ਲੈਕਚਰ ਹੈ, ਸੋ ਇਹਦੇ ਬਾਰੇ ਹੀ ਮੈਂ ਤੁਹਾਨੂੰ ਇੱਥੇ ਦੱਸਾਂਗਾ। ਦਿਸ ਇਜ਼ ਆਬਜੈਕਟ ਓਰੀਐਂਟਡ ਪ੍ਰੋਗਰਾਮਿੰਗ ਯੂਜ਼ਿੰਗ C++। ਇਸ ਤਰ੍ਹਾਂ ਤੁਸੀਂ ਜਾਣਦੇ ਹੋ ਮੈਂ ਪ੍ਰੋਫੈਸਰ ਗੁਰਪ੍ਰੀਤ ਸਿੰਘ ਕਾਲੀ, DM ਕਾਲਜ ਮੋਗਾ। ਸੋ ਇਹ ਸਟੂਡੈਂਟਸ ਤੁਹਾਡੇ ਲਈ ਹੈਗਾ, ਸੋ ਧਿਆਨ ਦੇਣਾ ਇਸ ਬਾਰੇ। ਸੋ ਸਭ ਤੋਂ ਪਹਿਲਾਂ ਅਸੀਂ ਗੱਲ ਕਰ ਰਹੇ ਹੈਗੇ ਆ ਐਵੋਲਿਊਸ਼ਨ ਆਫ ਆਬਜੈਕਟ ਓਰੀਐਂਟਡ ਅਪਰੋਚ। ਸੋ ਪ੍ਰੋਗਰਾਮਿੰਗ ਅਪਰੋਚਸ ਹੈਵ ਬੀਨ ਪਾਸਿੰਗ ਥਰੂ ਰੈਵੋਲੂਸ਼ਨਰੀ ਫੇਜ਼ਸ। ਪ੍ਰੋਗਰਾਮਿੰਗ ਅਪਰੋਚਸ ਬਹੁਤ ਆਈਆਂ ਨੇ ਬੇਟੇ, ਬੜੀ ਤਰ੍ਹਾਂ ਦੀਆਂ ਪ੍ਰੋਗਰਾਮਿੰਗ ਲੈਂਗੁਏਜਸ ਆਈਆਂ ਨੇ, ਬੜੀ ਤਰ੍ਹਾਂ ਦੀਆਂ ਅਪਰੋਚਸ ਆਈਆਂ ਨੇ, ਬੜੇ ਫੇਜ਼ਸ ਰਹੇ ਹੈਗੇ ਨੇ। ਸ਼ੁਰੂਆਤ ਜਦੋਂ ਹੋਈ ਕੰਪਿਊਟਰ ਦੀ ਤਾਂ ਉਸ ਟਾਈਮ ਅਸੀਂ ਮਸ਼ੀਨ ਲਰਨਿੰਗ ਦੀ ਗੱਲ ਕਰਦੇ ਹੈਗੇ ਹਾਂ, ਮਸ਼ੀਨ ਲੈਂਗੁਏਜਸ ਦੀ ਗੱਲ ਕਰਦੇ ਹਾਂ। ਮਸ਼ੀਨ ਲੈਂਗੁਏਜ ਤੋਂ ਬਾਅਦ ਅਸੈਂਬਲੀ ਲੈਂਗੁਏਜਸ ਆਈਆਂ, ਫਿਰ ਅਸੈਂਬਲੀ ਲੈਂਗੁਏਜਸ ਤੋਂ ਬਾਅਦ ਹੋਰ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਕੁਛ ਇਹਦੇ ਨਾਲ ਲੈਂਗੁਏਜਸ ਜੁੜ ਗਈਆਂ। ਪਰ ਫਿਰ ਸਭ ਤੋਂ ਵਧੀਆ ਗੱਲ ਉਦੋਂ ਹੋਈ ਜਦੋਂ ਹਾਈ ਲੈਵਲ ਲੈਂਗੁਏਜਸ ਆਈਆਂ। ਹਾਈ ਲੈਵਲ ਲੈਂਗੁਏਜਸ ਆਉਣ ਦੇ ਨਾਲ ਪ੍ਰੋਗਰਾਮਿੰਗ ਨੂੰ ਕਾफ़ੀ ਜ਼ਿਆਦਾ ਬੂਸਟ ਮਿਲਿਆ, ਪ੍ਰੋਗਰਾਮਿੰਗ ਕਾफ़ੀ ਜ਼ਿਆਦਾ ਹੋਣ ਲੱਗ ਗਈ। ਬਹੁਤ ਜ਼ਿਆਦਾ ਪ੍ਰੋਗਰਾਮਰ ਜਿਹੜੇ ਸੀਗੇ ਉਹ ਮਤਲਬ ਡਿਵੈਲਪ ਹੋ ਗਏ, ਉਹਨਾਂ ਨੇ ਪ੍ਰੋਗਰਾਮਿੰਗ ਕਰਨੀ ਸ਼ੁਰੂ ਕੀਤੀ। ਸੋ ਪ੍ਰੋਗਰਾਮਿੰਗ ਅਪਰੋਚਸ ਹੈਜ਼ ਬਿਨ ਔਰ ਹੈਵ ਬਿਨ passing through revolutionary phases. Initially, for designing small and simple programs, the machine level language was being used. ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਸ਼ੁਰੂਆਤ ਦੇ ਵਿੱਚ ਮਸ਼ੀਨ ਲੈਂਗੁਏਜ ਜਿਹੜੀ ਸੀ ਉਹ ਯੂਜ਼ ਕੀਤੀ ਜਾਂਦੀ ਸੀ। ਨੈਕਸਟ ਕੇਮ ਦਾ ਅਸੈਂਬਲੀ ਲੈਂਗੁਏਜ ਵਿਚ ਵਾਜ਼ ਯੂਜ਼ਡ ਫॉर ਰਾਈਟਿੰਗ ਲਾਰਜਰ ਪ੍ਰੋਗਰਾਮ ਕੰਪੈਰੇਟਿਵਲੀ। ਕਿਉਂਕਿ ਉੱਪਰ ਇਹ ਗੱਲ ਕਰ ਰਹੇ ਕਿ ਸਮਾਲ ਅਤੇ ਸਿੰਪਲ ਪ੍ਰੋਗਰਾਮਸ ਬਣਾਉਣ ਦੇ ਲਈ ਮਸ਼ੀਨ ਲੈਂਗੁਏਜ ਦੀ ਇੱਕ ਬਹੁਤ ਵੱਡੀ ਪ੍ਰੋਬਲਮ ਇਹ ਸੀ ਕਿ ਉਹਦੇ ਜਿਹੜੇ ਸਾਰੇ ਕੋਡ ਸੀਗੇ, ਨੰਬਰ 1 ਤਾਂ ਉਹ ਮਸ਼ੀਨ ਡਿਪੈਂਡੈਂਟ ਹੁੰਦੀ ਸੀ। ਉਹਦੇ ਸਾਰੇ ਕੋਡ ਜਿਹੜੇ ਸੀ ਉਸੇ ਮਸ਼ੀਨ 'ਤੇ ਚੱਲਦੇ ਸੀ ਜਿਸ ਮਸ਼ੀਨ ਦੇ ਉੱਪਰ ਤੁਸੀਂ ਉਹਨੂੰ ਡਿਵੈਲਪ ਕਰਦੇ ਸੀ। ਫਿਰ ਪ੍ਰੋਗਰਾਮਰ ਲਈ ਇਹ ਬਹੁਤ ਜ਼ਿਆਦਾ ਡਿਫੀਕਲਟ ਸੀ ਕਿ ਉਹਨਾਂ ਦੇ ਜਿਹੜੇ ਕੋਡ ਹੈਗੇ ਨੇ, ਕਿਉਂਕਿ 0101 ਦੇ ਵਿੱਚ ਉਹ ਸਾਰੀ ਕੋਡਿੰਗ ਹੁੰਦੀ ਸੀ, ਉਹਦੇ ਕੋਡ ਯਾਦ ਰੱਖਣੇ ਪ੍ਰੋਗਰਾਮਰ ਦੇ ਲਈ ਬੜੇ ਔਖੇ ਸੀਗੇ। ਸੋ ਉਹਨਾਂ ਨੇ ਉਸ ਤੋਂ ਬਾਅਦ ਕੁਛ ਕੋਡਸ ਨੂੰ ਅਸੈਂਬਲ ਕਰਕੇ, ਅਸੈਂਬਲੀ ਲੈਂਗੁਏਜ ਦਾ ਨਾਮ ਤੋਂ ਹੀ ਪਤਾ ਲੱਗ ਰਿਹਾ ਕਿ ਇਹਨੂੰ ਸਿੰਬੋਲਿਕ ਲੈਂਗੁਏਜ ਵੀ ਬੋਲਦੇ ਨੇ। ਸੋ ਸਿੰਬਲਸ ਬਣਾ ਲਏ, ਜਿਵੇਂ ਕਿ ਐਡੀਸ਼ਨ ਦੇ ਲਈ ADD ਬਣਾ ਲਿਆ, ਐਡ ਕਰਨਾ, ਸਬਟਰੈਕਸ਼ਨ ਲਈ SUB ਬਣਾ ਲਿਆ, ਮਲਟੀਪਲਾਈ ਦੇ ਲਈ MUL ਬਣਾ ਲਿਆ। ਸੋ ਇਸ ਤਰੀਕੇ ਦੇ ਨਾਲ ਉਹਨਾਂ ਨੇ ਕਾफ़ੀ ਜ਼ਿਆਦਾ ਜਿਹੜੇ ਹੈਗੇ ਨੇ ਇਸ ਤਰ੍ਹਾਂ ਦੇ ਅਸੈਂਬਲ ਕਰ ਲਏ ਸਿੰਬਲਸ। ਸੋ ਇਸ ਕਰਕੇ ਉਹਨੂੰ ਅਸੈਂਬਲੀ ਲੈਂਗੁਏਜ ਕਿਹਾ ਗਿਆ। ਤਾਂ ਇਹਦੇ ਇਸੇ ਤਰ੍ਹਾਂ ਦੀ ਇੰਸਟਰਕਸ਼ਨਸ ਨੂੰ ਅਸੈਂਬਲ ਕਰਕੇ ਲਿਖ ਕੇ ਤਾਂ ਇੱਕ ਅਸੈਂਬਲੀ ਲੈਂਗੁਏਜ ਪ੍ਰੋਗਰਾਮ ਬਣਦਾ ਸੀ। ਪ੍ਰੋਬਲਮ ਇਹਦੇ 'ਚ ਵੀ ਸੀ, ਇਹ ਨੋ ਡਾਊਟ ਇਹਦੇ ਵਿੱਚ ਪ੍ਰੋਗਰਾਮ ਥੋੜ੍ਹੇ ਬੜੇ ਲਿਖਣੇ ਸੌਖੇ ਹੋ ਗਏ, ਪਰ ਪ੍ਰੋਬਲਮ ਇਹਦੇ 'ਚ ਵੀ ਉਹੀ ਸੀਗੀ ਕਿ ਇਹ ਵੀ ਮਸ਼ੀਨ ਡਿਪੈਂਡੈਂਟ ਹੁੰਦੀ ਸੀ ਔਰ ਇੱਕ ਮਸ਼ੀਨ ਉੱਪਰ ਬਣਾਇਆ ਪ੍ਰੋਗਰਾਮ ਮੋਸਟਲੀ ਦੂਸਰੀਆਂ ਮਸ਼ੀਨਸ 'ਤੇ ਨਹੀਂ ਚੱਲਦਾ ਸੀ, ਕਿਉਂਕਿ ਉਹਨਾਂ ਦਾ ਸਭ ਮਸ਼ੀਨ ਦਾ ਜਿਹੜਾ ਸਟਰਕਚਰ ਉਹ ਡਿਫਰੈਂਟ ਹੁੰਦਾ ਸੀ। ਬੋਥ ਥੀਸ ਅਪਰੋਚਸ ਵਰ ਮਸ਼ੀਨ ਡਿਪੈਂਡੈਂਟ। Next came the development procedural programming approach that enabled us to write large programs. उसके बाद procedural programming approach आ गई, high level languages आ गई, so procedures develop होने शुरू हो गए। Then in 1970 a new programming approach called structured programming approach was developed. 1970 ਦੇ ਵਿੱਚ ਇੱਕ ਨਵੀਂ ਪ੍ਰੋਗਰਾਮਿੰਗ ਅਪਰੋਚ ਆਈ ਜਿਹਨੂੰ ਕਿਹਾ ਗਿਆ structured programming approach. To allow more complex programs to be written, a new approach known as object oriented approach was developed. ਕਿਉਂਕਿ ਤੁਹਾਨੂੰ ਫਿਰ ਦੱਸਿਆ ਹੈਗਾ ਕਿ ਰੈਵੋਲੂਸ਼ਨਸ ਆਉਂਦੇ ਰਹਿੰਦੇ ਹੈਗੇ ਨੇ, ਪ੍ਰੋਗਰਾਮਿੰਗ ਅਪਰੋਚਸ ਬਦਲਦੀਆਂ ਗਈਆਂ, ਅਤੇ ਜਿਹੜੀ ਸਭ ਤੋਂ ਜ਼ਿਆਦਾ ਰੈਵੋਲੂਸ਼ਨਰੀ ਅਪਰੋਚ ਹੁਣ ਹੈ
ਜਾਂ ਉਸ ਤੋਂ ਜਿਹੜੀ ਹੁਣ ਤੋਂ ਪਹਿਲਾਂ ਥੋੜੀ ਦੇਰ ਪਹਿਲਾਂ ਡਿਵੈਲਪ ਕੀਤੀ ਗਈ ਜਾਂ ਜਿਹੜੀ ਅਪਰੋਚ ਹੁਣ ਮੋਸਟਲੀ ਹਰ ਹਾਈ ਲੈਵਲ ਲੈਂਗੁਏਜ ਵਿੱਚ ਯੂਜ਼ ਕੀਤੀ ਜਾਂਦੀ ਹੈ, ਉਹ ਹੈ ਆਬਜੈਕਟ ਓਰੀਐਂਟਡ ਅਪਰੋਚ, ਜਿਹਨੂੰ ਅਸੀਂ OOP ਦੇ ਨਾਮ ਦੇ ਨਾਲ ਵੀ ਜਾਣਦੇ ਹੈਗੇ ਆ, ਔਰ ਆਬਜੈਕਟ ਓਰੀਐਂਟਡ ਅਪਰੋਚ ਵੀ ਕਹਿੰਦੇ ਜਾਂ ਆਬਜੈਕਟ ਓਰੀਐਂਟਡ ਪ੍ਰੋਗਰਾਮਿੰਗ ਅਪਰੋਚ ਵੀ ਕਹਿ ਦਿੰਦੇ ਹੈਗੇ ਨੇ। ਸੋ ਕੀ ਹੁੰਦੀ ਹੈ ਆਬਜੈਕਟ ਓਰੀਐਂਟਡ ਪ੍ਰੋਗਰਾਮਿੰਗ ਅਪਰੋਚ? The conventional programming, which was a top-down approach, starts by first finding all the things that need to be done and then decomposing each task into smaller tasks using functions. ਇਹਦੇ ਲਈ ਅਸੀਂ ਆਮ ਤੌਰ ਤੇ C ਲੈਂਗੁਏਜ ਦੇਖਦੇ ਹਾਂ। ਬਹੁਤ ਸਾਰੇ ਸਟੂਡੈਂਟਸ ਜਿਹੜੇ ਹੈਗੇ ਨੇ ਉਹ C ਲੈਂਗੁਏਜ ਬਾਰੇ ਅੱਛੀ ਤਰ੍ਹਾਂ ਨਾਲ ਜਾਣਦੇ ਨੇ। ਇਹਨਾਂ ਨੇ ਕਨਵੈਨਸ਼ਨਲ ਪ੍ਰੋਗਰਾਮਿੰਗ ਕਿਹਾ ਹੈ ਉਸ ਪ੍ਰੋਗਰਾਮਿੰਗ ਨੂੰ, ਔਰ ਉਹਦੇ ਵਿੱਚ ਹੁੰਦਾ ਕੀ ਸੀਗਾ ਕਿ ਸਭ ਤੋਂ ਪਹਿਲਾਂ ਅਸੀਂ ਆਰਗੇਨਾਈਜ਼ ਕਰ ਲੈਂਦੇ ਸੀ ਹਰ ਚੀਜ਼ ਨੂੰ, ਆਰਗੇਨਾਈਜ਼ ਕਰਕੇ ਫਿਰ ਪ੍ਰੋਗਰਾਮ ਨੂੰ ਜਿਹੜੇ ਹੈਗੇ ਛੋਟੇ ਛੋਟੇ ਹਿੱਸਿਆਂ ਵਿੱਚ ਡਿਵਾਈਡ ਕਰੇ ਸੀ, ਜਿਨ੍ਹਾਂ ਨੂੰ ਫੰਕਸ਼ਨਸ ਕਹਿੰਦੇ ਸੀ। ਈਚ ਫੰਕਸ਼ਨ ਕੈਨ ਹੈਵ ਇਟਸ ਓਨ ਡਾਟਾ, ਹਰ ਫੰਕਸ਼ਨ ਦੇ ਵਿੱਚ ਆਪਣਾ ਡਾਟਾ ਹੁੰਦਾ ਸੀ। ਕਾਮਨ ਡਾਟਾ ਫੰਕਸ਼ਨਸ ਲਈ ਯੂਜ਼ ਨਹੀਂ ਕੀਤਾ ਜਾਂਦਾ ਸੀ ਕਿਉਂਕਿ ਸਿਕਿਉਰਿਟੀ ਨਹੀਂ ਸੀ। ਐਂਡ ਲੌਜਿਕ, ਹਰ ਫੰਕਸ਼ਨ ਦਾ ਆਪਣਾ ਲੌਜਿਕ ਹੁੰਦਾ ਸੀ। ਐਂਡ ਕੈਨ ਕਾਲ ਅਦਰ ਫੰਕਸ਼ਨਸ ਆਫ ਦਾ ਪ੍ਰੋਗਰਾਮ, ਇੱਕ ਫੰਕਸ਼ਨ ਦੂਸਰੇ ਫੰਕਸ਼ਨ ਨੂੰ ਕਾਲ ਕਰਦਾ ਸੀ ਰਿਕੁਆਇਰਮੈਂਟ ਦੇ ਮੁਤਾਬਕ। ਦਿਸ ਅਪਰੋਚ ਵਾਜ਼ ਮੇਨਲੀ ਯੂਜ਼ਡ ਫॉर ਮੇਕਿੰਗ ਮੀਡੀਅਮ ਸਾਈਜ਼ਡ ਐਪਲੀਕੇਸ਼ਨ। ਇਸ ਅਪਰੋਚ ਨੂੰ ਆਮ ਤੌਰ ਤੇ ਨਾਰਮਲ, ਸਿੰਪਲ, ਮੀਡੀਅਮ ਸਾਈਜ਼ਡ ਜਿਹੜੇ ਪ੍ਰੋਗਰਾਮ ਸੀ ਉਹਨਾਂ ਨੂੰ ਬਣਾਉਣ ਦੇ ਲਈ ਯੂਜ਼ ਕੀਤਾ ਗਿਆ। So the OOP approach came into existence to remove some of the flaws encountered in the procedural programming approach for designing large and complex programs. ਹੁਣ ਜਿਹੜੀਆਂ ਪ੍ਰੋਸੀਜਰ ਓਰੀਐਂਟਡ ਪ੍ਰੋਗਰਾਮਿੰਗ ਸੀਗੀਆਂ, ਅਸੀਂ C ਦੀ ਵੀ ਗੱਲ ਕਰ ਲਈਏ ਤਾਂ ਉਹਦੇ ਵਿੱਚ ਵੀ ਇਸ ਤਰ੍ਹਾਂ ਦੇ ਪ੍ਰੋਗਰਾਮ ਡਿਵੈਲਪ ਨਹੀਂ ਕੀਤੇ ਜਾ ਸਕਦੇ ਸੀ। ਬਹੁਤ ਲਾਰਜ ਪ੍ਰੋਗਰਾਮ ਡਿਵੈਲਪ ਕਰਨ ਦੇ ਲਈ ਸਾਨੂੰ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਸੀ, ਬਹੁਤ ਸਾਰੇ ਫੰਕਸ਼ਨਸ ਬਣਾਉਣੇ ਪੈਂਦੇ ਸੀ, ਔਰ ਸਭ ਤੋਂ ਵੱਡੀ ਪ੍ਰੋਬਲਮ ਸੀ ਉੱਥੇ ਸਿਕਿਉਰਿਟੀ ਨਹੀਂ ਸੀ, ਨੋ ਡਾਟਾ ਸਿਕਿਉਰਿਟੀ ਐਟ ਆਲ। ਸੋ ਇਸੇ ਕਰਕੇ ਆਬਜੈਕਟ ਓਰੀਐਂਟਡ ਪ੍ਰੋਗਰਾਮਿੰਗ ਅਪਰੋਚ ਸੀ ਜਿਹੜੀ ਉਹ ਆਈ, ਉਹਦੇ ਜਿਹੜੇ ਪੁਰਾਣੀਆਂ ਲੈਂਗੁਏਜਸ ਦੇ ਕੁਝ ਫਲॉज ਸੀਗੇ ਉਹਨਾਂ ਨੂੰ ਰਿਮੂਵ ਕਰਨ ਦੇ ਲਈ ਇਹ ਡਿਜ਼ਾਈਨ ਕੀਤੇ ਗਏ। ਇਟ ਲੇਜ਼ ਮੋਰ ਇੰਫੇਸਿਸ ਔਨ ਡਾਟਾ ਰਾਦਰ ਦੈਨ ਫੰਕਸ਼ਨਸ। ਇਹਦੇ 'ਚ ਜ਼ਿਆਦਾ ਧਿਆਨ ਡਾਟਾ 'ਤੇ ਦਿੱਤਾ ਜਾਂਦਾ ਹੈਗਾ, ਡਾਟਾ ਸਿਕਿਉਰ ਹੈ, ਫੰਕਸ਼ਨਸ 'ਤੇ ਨਹੀਂ। ਐਂਡ ਡਜ਼ ਨਾਟ ਅਲਾਉ ਡਾਟਾ ਟੂ ਬੀ ਐਕਸੈਸਡ ਫ੍ਰੀਲੀ ਇਨ ਦਾ ਸਿਸਟਮ, ਔਰ ਇਹ ਅਲਾਉ ਨਹੀਂ ਕਰਦੀਆਂ ਹੈਗੀਆਂ ਲੈਂਗੁਏਜਸ। ਆਬਜੈਕਟ ਓਰੀਐਂਟਡ ਪ੍ਰੋਗਰਾਮਿੰਗ ਲੈਂਗੁਏਜਸ ਜਿਹੜੀਆਂ ਨੇ ਅਲਾਉ ਨਹੀਂ ਕਰਦੀਆਂ ਕਿ ਕੋਈ ਵੀ ਡਾਟਾ ਕੋਈ ਵੀ ਫੰਕਸ਼ਨ ਯੂਜ਼ ਕਰੀਦਾ ਹੈ, ਡਾਟਾ ਸਿਕਿਉਰ ਰਹਿੰਦਾ ਹੈ। The basic principle of OOP approach is to combine both data and functions that operate on that data into a single unit. Principle basic ਜਿਹੜਾ ਸਿਧਾਂਤ ਹੈ ਉਹ ਇਹ ਹੈ ਕਿ ਆਬਜੈਕਟ ਓਰੀਐਂਟਡ ਅਪਰੋਚ ਦੇ ਵਿੱਚ ਐਸੇ ਫੰਕਸ਼ਨ ਬਣਾਓ ਤੇ ਐਸਾ ਡਾਟਾ ਲਓ ਜਿਹੜਾ ਮਤਲਬ ਉਸੇ ਫੰਕਸ਼ਨ 'ਚ ਯੂਜ਼ ਹੋਣਾ। ਮਤਲਬ ਕਿ ਡਾਟਾ ਅਤੇ ਫੰਕਸ਼ਨਸ ਨੂੰ ਕੰਬਾਈਨ ਕਰ ਦਿੱਤਾ, ਇੱਕ ਯੂਨਿਟ ਬਣਾ ਦਿੱਤਾ। ਸੱਚ ਅ ਯੂਨਿਟ ਇਜ਼ ਕਾਲਡ ਐਨ ਆਬਜੈਕਟ, ਔਰ ਇਸੇ ਚੀਜ਼ ਨੂੰ ਇੱਥੇ ਆਬਜੈਕਟ ਕਿਹਾ ਗਿਆ। ਔਰ ਆਬਜੈਕਟ ਓਰੀਐਂਟਡ ਮਤਲਬ ਇਸੇ ਆਬਜੈਕਟ ਦੇ ਬੇਸਡ ਜਾਂ ਇਸੇ ਆਬਜੈਕਟ ਨੂੰ ਬਣਾਉਣ ਲਈ ਕੀਤੀ ਹੋਈ ਪ੍ਰੋਗਰਾਮਿੰਗ। ਦਿਸ ਸਿਕਿਉਰਸ ਡਾਟਾ ਫਰੋਮ ਐਨੀ ਐਕਸੀਡੈਂਟਲ ਮੋਡੀਫਿਕੇਸ਼ਨ ਫਰੋਮ ਦਾ ਆਊਟਸਾਈਡ ਫੰਕਸ਼ਨ। ਜਿਹੜੇ ਫੰਕਸ਼ਨ ਦੇ ਵਿੱਚ ਜਿਹੜਾ ਡਾਟਾ ਯੂਜ਼ ਕੀਤਾ ਗਿਆ ਉੱਥੇ ਹੀ ਯੂਜ਼ ਹੋਏਗਾ। ਉਸ ਫੰਕਸ਼ਨ ਨੂੰ ਉਸ ਫੰਕਸ਼ਨ ਤੋਂ ਬਿਨਾਂ ਕੋਈ ਹੋਰ ਫੰਕਸ਼ਨ ਉਸ ਡਾਟਾ ਨੂੰ ਯੂਜ਼ ਨਹੀਂ ਕਰ ਸਕਦਾ, ਉਹਨੂੰ ਮੋਡੀਫਾਈ ਨਹੀਂ ਕਰ ਸਕਦਾ ਹੈਗਾ, ਈਵਨ ਐਕਸੀਡੈਂਟਲੀ ਵੀ ਨਹੀਂ ਯੂਜ਼ ਕਰ ਸਕਦਾ ਹੈ। ਸੋ ਇਸ ਕਰਕੇ ਸਿਕਿਉਰਿਟੀ ਆਫ ਡਾਟਾ ਇੱਥੇ ਬਹੁਤ ਹੋਗੀ। ਤਾਂ OOP ਅਪਰੋਚ ਵਰਕਸ ਵੈਰੀ ਸਿਮਿਲਰ ਟੂ ਦਾ ਵੇ ਹਾਊ ਹਿਊਮਨ ਬੀਇੰਗ ਸੋਲਵ ਪ੍ਰੋਬਲਮ ਆਫ ਐਨ ਆਰਗੇਨਾਈਜੇਸ਼ਨ। ਇਸੇ ਕਰਕੇ ਕਹਿੰਦੇ ਨਾ ਕਿ ਰਿਐਲਿਟੀ ਦੇ ਬਹੁਤ ਜ਼ਿਆਦਾ ਕਲੋਜ਼ ਹੈਗੀ। ਜਿਹੜੀ ਆਬਜੈਕਟ ਓਰੀਐਂਟਡ ਅਪਰੋਚ ਹੈ ਬਿਲਕੁਲ ਉਸੇ ਤਰੀਕੇ ਦੇ ਨਾਲ ਅਸੀਂ ਇਹਦੇ 'ਚ ਕੰਮ ਕਰ ਸਕਦੇ ਹਾਂ ਜਿੱਦਾਂ ਆਪਾਂ ਨਾਰਮਲ ਕਿਸੇ ਆਰਗੇਨਾਈਜੇਸ਼ਨ ਦੀਆਂ ਪ੍ਰੋਬਲਮਸ ਨੂੰ ਸੋਲਵ ਕਰਦੇ ਹਾਂ। The programming languages that follow the object-oriented approach are C++, Smalltalk, Java, EDA, Simula, FL, C#, etc. ਬਹੁਤ ਸਾਰੀਆਂ ਨੇ, ਹੁਣ ਵੀ ਹੋਰ ਬਹੁਤ ਸਾਰੀਆਂ ਆਗੀਆਂ ਹੈਗੀਆਂ ਨੇ। ਸੋ ਇਹ ਮੋਸਟਲੀ ਇਹਨਾਂ ਦੀ ਗੱਲ ਕੀਤੀ ਜਾਂਦੀ ਹੈ। ਤਾਂ ਜਿਨ੍ਹਾਂ ਵਿੱਚੋਂ C++ ਜਿਹੜੀ ਹੈ ਪਿਓਰ ਆਬਜੈਕਟ ਓਰੀਐਂਟਡ ਲੈਂਗੁਏਜ ਤਾਂ ਨਹੀਂ ਹੈ, ਸੈਮੀ ਆਬਜੈਕਟ ਓਰੀਐਂਟਡ ਲੈਂਗੁਏਜ ਹੈ, ਕਿਉਂਕਿ ਇਹਦੇ ਵਿੱਚ ਜਿਹੜੇ ਪ੍ਰੋਸੀਜਰ ਓਰੀਐਂਟਡ ਲੈਂਗੁਏਜਸ ਵਾਲੇ ਕਨਸੈਪਟ ਵੀ ਯੂਜ਼ ਕੀਤੇ ਜਾਂਦੇ ਆ, ਔਰ ਇਹਦੇ ਵਿੱਚ ਉਸ ਤਰੀਕੇ ਦੇ ਨਾਲ ਵੀ ਜਿਹੜੀ ਹੈਗੀ ਉਹ ਕੀ ਕਹਿ ਸਕਦੇ ਆਪਾਂ ਪ੍ਰੋਗਰਾਮਿੰਗ ਕੀਤੀ ਜਾ ਸਕਦੀ ਹੈਗੀ। ਸੋ ਇਹ ਸਾਡੇ ਕੋਲ ਆਬਜੈਕਟ ਓਰੀਐਂਟਡ ਪ੍ਰੋਗਰਾਮਿੰਗ ਦੀ ਗੱਲ ਜਿਹੜੀ ਅਸੀਂ ਕੀਤੀ ਹੈਗੀ। ਤਾਂ ਇਹਦੇ ਕੀ ਵਿਸ਼ੇਸ਼ਤਾਵਾਂ ਨੇ, ਇਹਦੇ ਫੀਚਰਸ ਕੀ ਨੇ, ਕਿਉਂ ਮਤਲਬ ਇਹਨੂੰ ਲਾਈਕ ਕੀਤਾ ਜਾਂਦਾ ਹੈਗਾ ਜਾਂ ਕਿਉਂ ਇਸ ਤਰ੍ਹਾਂ ਇਹਦੇ ਬਾਰੇ ਜਿਹੜਾ ਹੈਗਾ ਉਹ ਦੇਖਿਆ ਜਾ ਰਿਹਾ ਹੈਗਾ। ਸੋ ਕਹਿੰਦੇ ਇਟ ਲੇਜ਼ ਮੋਰ ਐਮਫੇਸਿਸ ਔਨ ਡਾਟਾ ਰਾਦਰ ਦੈਨ ਫੰਕਸ਼ਨਸ। ਇਹ ਗੱਲ ਦਾ ਧਿਆਨ ਰੱਖੋ, ਜਿਹੜੀਆਂ ਪਿਛਲੀਆਂ ਲੈਂਗੁਏਜਸ ਸੀਗੀਆਂ, ਓਲਡ ਲੈਂਗੁਏਜਸ ਸੀਗੀਆਂ, ਪ੍ਰੋਸੀਜਰ ਓਰੀਐਂਟਡ, ਆਬਜੈਕਟ ਓਰੀਐਂਟਡ ਤੋਂ ਪਹਿਲਾਂ ਸਟਰਕਚਰਡ ਪ੍ਰੋਗਰਾਮਿੰਗ ਅਪਰੋਚ ਸੀਗੀ, ਉਹਦੇ ਵਿੱਚ ਪ੍ਰੋਗਰਾਮ ਨੂੰ ਸਟਰਕਟ ਕਰਨ ਦੇ ਲਈ ਫੰਕਸ਼ਨ ਯੂਜ਼ ਕੀਤੇ ਜਾਂਦੇ ਸੀ, ਔਰ ਕੋਈ ਵੀ ਫੰਕਸ਼ਨ ਕਿਸੇ ਵੀ ਡਾਟਾ ਨੂੰ ਯੂਜ਼ ਕਰੀ ਜਾ ਰਿਹਾ ਸੀ। ਸੋ ਇੱਥੇ ਸਭ ਤੋਂ ਬੜੀ ਗੱਲ ਹੈ ਕਿ ਡਾਟਾ ਦੀ ਸਿਕਿਉਰਿਟੀ ਬਹੁਤ ਹੈ।
ਜਿਹੜੇ ਫੰਕਸ਼ਨ ਨੂੰ ਕਿਸੇ ਪਾਰਟੀਕੂਲਰ ਡਾਟਾ ਨੂੰ ਯੂਜ਼ ਕਰਨ ਲਈ ਅਲਾਉ ਕੀਤਾ ਜਾਏਗਾ ਉਹੀ ਉਹਨੂੰ ਯੂਜ਼ ਕਰੇਗਾ, ਹੋਰ ਕੋਈ ਉਹਨੂੰ ਯੂਜ਼ ਨਹੀਂ ਕਰੇਗਾ। ਡਾਟਾ ਐਂਡ ਫੰਕਸ਼ਨਸ that operate on that data are unified together into a single unit called an object। ਸੋ ਇੱਥੇ ਆਬਜੈਕਟ ਦੇ ਥਰੂ ਸਾਰਾ ਕੁਝ ਹੋਏਗਾ, ਇੱਥੇ ਆਬਜੈਕਟਸ ਬਣਨਗੇ, ਆਬਜੈਕਟਸ ਦੇ ਨਾਲ ਹੀ ਡਾਟਾ ਦੀ ਸਿਕਿਉਰਿਟੀ ਇੰਪਲੀਮੈਂਟ ਹੋ ਜਾਏਗੀ। ਡਾਟਾ ਨੂੰ ਔਰ ਉਹਦੇ ਨਾਲ ਰਿਕੁਆਇਰਡ ਫੰਕਸ਼ਨਸ ਨੂੰ, ਜਾਂ ਇਹ ਕਹਿ ਲਓ ਫੰਕਸ਼ਨਸ ਔਰ ਉਹ ਡਾਟਾ ਜਿਹੜਾ ਉਹਨਾਂ ਫੰਕਸ਼ਨਸ ਲਈ ਚਾਹੀਦਾ ਹੈਗਾ ਉਹਨੂੰ ਇੱਕ ਯੂਨਿਟ ਦੇ ਵਿੱਚ ਰੱਖ ਲਿਆ ਜਾਣਾ ਹੈਗਾ, ਇੱਕ ਸਿੰਗਲ ਯੂਨਿਟ ਬਣਾ ਲਿਆ ਜਾਣਾ ਹੈਗਾ, ਔਰ ਉਹ ਸਿੰਗਲ ਯੂਨਿਟ ਨੂੰ ਅਸੀਂ ਐਟ ਆਲ ਆਬਜੈਕਟ ਕਹਾਂਗੇ। ਪ੍ਰੋਗਰਾਮਸ ਆਰ ਡਿਵਾਈਡਡ ਇਨਟੂ ਆਬਜੈਕਟਸ, और ਜਿਹੜੇ ਪ੍ਰੋਗਰਾਮਸ ਹੈ ਉਹਨੂੰ ਆਬਜੈਕਟਸ ਵਿੱਚ ਡਿਵਾਈਡ ਕੀਤਾ ਜਾਂਦਾ ਹੈਗਾ। ਇਟ ਲੇਜ਼ ਮੋਰ ਐਮਫੇਸਿਸ ਔਨ ਵਟ ਟੂ ਡੂ ਐਂਡ ਨਾਟ ਹਾਊ ਟੂ ਸੋਲਵ ਏ ਗਿਵਨ ਪ੍ਰੋਬਲਮ। ਇਹ ਰਿਐਲਿਟੀ ਤੇ ਜਿਹੜਾ ਹੈਗਾ ਕੰਮ ਕਰਦਾ ਹੈ, ਵਟ ਟੂ ਡੂ ਉਹਦੇ ਤੇ ਜ਼ਿਆਦਾ ਐਮਫੇਸਿਸ ਕਰਦਾ, ਉਹਦੇ ਤੇ ਜ਼ਿਆਦਾ ਧਿਆਨ ਦਿੱਤਾ ਹੈਗਾ, ਹੈ ਨਾ। ਸੋ ਦਿਸ ਅਪਰੋਚ ਰਿਪਰੈਜ਼ੈਂਟ ਰੀਅਲ ਵਰਲਡ ਮਾਡਲਿੰਗ, ਰਿਐਲਿਟੀ ਨੂੰ ਰਿਪਰੈਜ਼ੈਂਟ ਕਰਨ ਦੇ ਲਈ ਆਬਜੈਕਟ ਓਰੀਐਂਟਡ ਅਪਰੋਚ ਦੀ ਗੱਲ ਕਰਦੇ। ਮੈਂ ਤੇ C++ ਦੀ ਗੱਲ ਨਹੀਂ ਕਰ ਰਿਹਾ, ਮੈਂ ਓਵਰਆਲ ਆਬਜੈਕਟ ਓਰੀਐਂਟਡ ਪ੍ਰੋਗਰਾਮਿੰਗ ਦੀ ਗੱਲ ਕਰ ਰਿਹਾ। ਕਿਸੇ ਵੀ ਲੈਂਗੁਏਜ ਦੀ ਗੱਲ ਨਹੀਂ ਹੋ ਰਹੀ, ਲੈਂਗੁਏਜ ਇਸ ਤੋਂ ਬਾਅਦ ਜਿਹੜੀ ਹੈਗੀ ਉਹ ਸਟਾਰਟ ਹੋਣੀ ਹੈ। ਅਸੀਂ ਗੱਲ ਕਰ ਰਹੇ ਹਾਂ ਕਿ ਆਬਜੈਕਟ ਓਰੀਐਂਟਡ ਪ੍ਰੋਗਰਾਮਿੰਗ ਕੀ ਹੈ, ਇਹਦੇ ਕੀ ਫੀਚਰਸ ਹੈਗੇ ਨੇ। ਸੋ ਇਸ ਤੇ ਧਿਆਨ ਦੇਣਾ ਹੈਗਾ। ਤਾਂ ਰਿਐਲਿਟੀ ਨੂੰ ਰਿਪਰੈਜ਼ੈਂਟ ਕਰਨ ਦੇ ਲਈ, ਰਿਐਲਿਟੀ ਨੂੰ ਮਾਡਲ ਕਰਨ ਦੇ ਲਈ ਇਹ ਜਿਹੜੀ ਅਪਰੋਚ ਹੈ ਉਹ ਯੂਜ਼ ਕੀਤੀ ਜਾਂਦੀ ਹੈ। ਫੀਚਰਸ ਕੰਟੀਨਿਊ ਚੱਲ ਰਹੇ ਤਾਂ ਫੀਚਰ 6ਵਾਂ ਹੈਗਾ ਇਹਦਾ, ਆਬਜੈਕਟਸ ਇਨ ਦਾ ਸਿਸਟਮ ਕਮਿਊਨੀਕੇਟ ਵਿਦ ਈਚ ਅਦਰ ਯੂਜ਼ਿੰਗ ਦਾ ਕੰਸੈਪਟ ਆਫ ਮੈਸੇਜ ਪਾਸਿੰਗ। ਜਿਹੜੇ ਆਬਜੈਕਟਸ ਹੈ ਨਾ ਸਿਸਟਮ ਦੇ ਵਿੱਚ, ਉਹ ਇੱਕ ਦੂਜੇ ਦੇ ਨਾਲ ਮੈਸੇਜ ਪਾਸਿੰਗ ਦੇ ਕਨਸੈਪਟ ਦੇ ਨਾਲ ਜਿਹੜਾ ਹੈਗਾ ਕਮਿਊਨੀਕੇਟ ਕਰਦੇ ਹੈਗੇ ਨੇ, ਇੱਕ ਦੂਜੇ ਨੂੰ ਕਾਲ ਕਰਦੇ ਹੈਗੇ ਨੇ, ਇੱਕ ਦੂਜੇ ਨਾਲ ਡਾਟਾ ਸ਼ੇਅਰਿੰਗ ਕਰਦੇ ਨੇ। ਯੂਜ਼ਿੰਗ ਦਿਸ ਅਪਰੋਚ ਕੰਪਲੈਕਸ ਯੂਜ਼ਰ ਡਿਫਾਈਨਡ ਡਾਟਾ ਟਾਈਪਸ ਕੈਨ ਬੀ ਕ੍ਰੀਏਟਡ। ਜੇ ਤੁਸੀਂ ਹੁਣ ਤੱਕ C++ ਨੂੰ ਪੜ੍ਹਿਆ ਵੀ ਹੈਗਾ, ਜੇ ਤੁਸੀਂ ਇਹਦੇ ਬਾਰੇ ਕੁਝ ਥੋੜਾ ਸੋਚਿਆ ਵੀ ਹੈਗਾ, ਤੁਸੀਂ ਦੇਖ ਰਹੇ ਹੋ ਐਟ ਆਲ ਅਸੀਂ ਕ੍ਰੀਏਟ ਕੀ ਕਰ ਰਹੇ ਹਾਂ। ਜਦ ਅਸੀਂ ਕਲਾਸਿਸ ਬਣਾਉਂਦੇ ਹਾਂ, ਜਦ ਅਸੀਂ ਆਬਜੈਕਟ ਬਣਾਉਂਦੇ ਹਾਂ, ਬੇਸਿਕਲੀ ਅਸੀਂ ਇੱਕ ਯੂਜ਼ਰ ਡਿਫਾਈਨਡ ਕੰਪਲੈਕਸ ਯੂਜ਼ਰ ਡਿਫਾਈਨਡ ਡਾਟਾ ਟਾਈਪ ਬਣਾ ਰਹੇ ਹਾਂ। ਇਟ ਫੋਲੋਜ਼ ਬਾਟਮ ਅਪ ਅਪਰੋਚ। ਹੁਣ ਤੱਕ ਜਿੰਨੀ ਪਹਿਲਾਂ ਇਸ ਤੋਂ ਅਪਰੋਚ ਆਈਆਂ ਨੇ ਉਹਦੇ ਵਿੱਚ ਜਿੰਨੇ ਵੀ ਪ੍ਰੋਗਰਾਮ ਬਣਦੇ ਸੀ ਉਹ ਟੌਪ ਡਾਊਨ ਅਪਰੋਚ ਨਾਲ ਚੱਲਦੇ ਸੀ, ਇਹ ਬਾਟਮ ਅਪ ਅਪਰੋਚ ਨਾਲ ਚੱਲਦੇ ਹੈਗੇ ਆ। ਇਹਦੇ ਅੰਦਰ ਆਬਜੈਕਟ ਓਰੀਐਂਟਡ ਪ੍ਰੋਗਰਾਮਿੰਗ ਅਪਰੋਚ ਬਾਟਮ ਅਪ ਅਪਰੋਚ ਹੈ। ਮੋਡੀਫਿਕੇਸ਼ਨ ਐਂਡ ਮੇਨਟੇਨੈਂਸ ਆਫ ਅ ਪ੍ਰੋਗਰਾਮ ਇਜ਼ ਵੈਰੀ ਈਜ਼ੀ। ਪ੍ਰੋਗਰਾਮ ਦੀ ਮੇਨਟੇਨੈਂਸ ਕਰਨੀ, ਉਹਨਾਂ ਅੰਦਰ ਮੋਡੀਫਿਕੇਸ਼ਨਸ ਕਰਨੀਆਂ, ਉਹ ਰਾਦਰ ਦੂਸਰੀਆਂ ਲੈਂਗੁਏਜਸ ਨਾਲੋਂ ਈਜ਼ੀ ਹੋ ਗਏ ਹੈਗੇ ਨੇ। ਇਟ ਇਜ਼ ਈਜ਼ੀ ਟੂ ਅੰਡਰਸਟੈਂਡ ਦ ਸਟਰਕਚਰ ਐਂਡ ਦ ਵਰਕਿੰਗ ਆਫ ਦ ਕੰਪਲੈਕਸ ਸਿਸਟਮ। ਸੋ ਇੱਥੇ ਈਜ਼ੀ ਹੈਗਾ ਕਿ ਤੁਸੀਂ ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਵਰਕਿੰਗ ਇਹਦੇ ਅੰਦਰ ਕਰਨੀ ਹੈ, ਕਿੱਦਾਂ ਦਾ ਇਹਦਾ ਸਟਰਕਚਰ ਹੈਗਾ, ਕਿੱਦਾਂ ਦਾ ਇਹ ਸਿਸਟਮ ਹੈਗਾ। ਸੋ ਇਹ ਇਹਦੇ ਫੀਚਰਸ ਨੇ ਕੁਝ, ਇਹਨਾਂ ਨੂੰ ਆਪਾਂ ਦੇਖਿਆ ਹੈਗਾ। ਜੇ 10 ਫੀਚਰ ਨੇ, ਮੇਰੀ ਡਿਫੀਨੇਸ਼ਨ ਤੁਹਾਨੂੰ ਦਿੱਤੀ ਹੈਗੀ ਹੈ। ਮੈਨੂੰ ਆਸ ਹੈਗੀ ਕਿ ਜੇਕਰ ਤੁਹਾਨੂੰ ਇੱਕ ਕੁਐਸਚਨ ਬਣਦਾ ਹੈਗਾ ਕਿ ਵਾਟ ਡੂ ਯੂ ਮੀਨ ਬਾਈ ਆਬਜੈਕਟ ਓਰੀਐਂਟਡ ਪ੍ਰੋਗਰਾਮਿੰਗ ਐਂਡ ਵਾਟ ਆਰ ਇਟਸ ਫੀਚਰਸ, ਤਾਂ ਮੈਨੂੰ ਲੱਗਦਾ ਤੁਸੀਂ ਬਹੁਤ ਆਰਾਮ ਦੇ ਨਾਲ ਆਪਣੀ ਥੋੜੀ ਜਿਹੀ ਕਿਤਾਬ ਤੋਂ ਵੀ ਹੈਲਪ ਲੈ ਲਓ ਔਰ ਇਹਦੇ ਨਾਲ ਜਿਹੜਾ ਹੈਗਾ ਇਹਨੂੰ ਸਾਰੇ ਨੂੰ ਡਿਸਕਸ ਕਰਕੇ, ਜੇ ਤੁਸੀਂ ਪਹਿਲਾਂ ਆਲਰੇਡੀ ਨੋਟਸ ਨਹੀਂ ਪ੍ਰਿਪੇਅਰ ਕੀਤੇ ਹੈ ਤਾਂ ਤੁਸੀਂ ਨੋਟਸ ਵੀ ਪ੍ਰਿਪੇਅਰ ਕਰ ਸਕਦੇ ਹੋ। ਸੋ ਇਹ ਸਾਡਾ ਫਸਟ ਲੈਸਨ C++ ਨੂੰ ਅਸੀਂ ਸ਼ੁਰੂ ਕਰ ਰਹੇ ਹਾਂ। ਬੇਸਿਕਲੀ ਅੱਜ ਅਸੀਂ ਆਬਜੈਕਟ ਓਰੀਐਂਟਡ ਪ੍ਰੋਗਰਾਮਿੰਗ ਬਾਰੇ ਜਿਹੜਾ ਹੈਗਾ ਇੱਥੇ ਜਾਣੇ ਹਾਂ। ਸੋ ਇਹ ਸਾਡੇ ਕੋਲੇ ਇਹਦਾ ਦਾ ਕਨਸੈਪਟ ਸੀ ਆਬਜੈਕਟ ਓਰੀਐਂਟਡ ਪ੍ਰੋਗਰਾਮਿੰਗ ਲੈਂਗੁਏਜਸ ਬਾਰੇ। ਥੈਂਕ ਯੂ ਸੋ ਮਚ।